सतनाम श्री वाहे गुरु साहिब जीओ जे सौ चंदा बवे सूरज चढ़े हजार इते चानण होंदे गुरबिन कोर अंधार गुरबिन कोर अंधार गुरु बिन समझ नावे गुरबिन सुरत न सिध गुरु बिन मुक्त ना पावे गुर कर सच विचार गुरु कर रे मन मेरे गुर कर शब्द सपुन अगन कटे सब तेरे गुर नैन बैन गुर गुर करो गुरु सत कवन कह जिन गुरु ना देखियो न हो कियो ते अगेत संसार में सो कहो टल गुर सेवी है अहनिस सहज सुभाए दर्शन परतिया गुरु कै जन्म मरण दुख जाए ओवे सिपत कसम दी तुद डिठे सच्चे पातशाह मर जन्म जन्म दे कटिए सजन सच्चा पातशाह सिर साहा दैसा हो जिस पास बैठया सोइए सबना दाव विसाओ सतनाम श्री वाहे गुरु साहिब जीओ तनासरी महला पहला छंत एको अंकार सतगुर प्रसाद तीरथ नावण जाओ तीरथ नाम है तीरथ शब्द विचार अंतर ज्ञान है तीरथ नावण जाओ तीरथ नाम है तीरथ शब्द विचार अंतर ज्ञान है गुर ज्ञान साचा थान तीरथ दस पूर्व सदा दसहरा ओ नाम हर का सदा जाचो देह प्रभ करनी तरा संसार रोगी नाम दारो मैं लागे सच बिना गुरुवाक निर्मल सदा चानन नित साच तीरथ मजना साच न लागे मैल क्या मल तोइए गुणे हार परोए किस को रोइए विचार मारे तरे तारे उल्ट जोन ना आवे आप पारत परम त्यानी साच साचे पावे आनंद अनदिन हरक साचा दुख किलविक पर हरे सच नाम पाया गुर दिखाया मैल नाही सच मने
संगत मीत मिलाप पूरा रावण गावे गावन हार शब्द सुहावनो साला ही साचे मन सतगुर पुन दाम दया मते फिर संग पावे सहज नावे बेनीता संगम सत सते आराध एकंकार साचा नित दे चढ़े तवाया गत संग मीता संत संगत कर नदर मेल मिलाया कहन कह सब कोई केवट आखिए ओ मूर्ख नीच अजान समझा साखिए सचगुर के साखी अमृत पाखी तित मन मानिया मेरा कोच करहे आवे बिखलाते शब्द सच्चा है गुर मेरा आकण तोट ना भगत भंडारी भरपुर रहया सोई नानक साच कह बेनते मन बाजै सच सोई आकण तोट ना भगत भंडारी भरपुर रहया सोई नानक साच कह बेनते मन बाजै सच सोई वाहे गुरु जी का खालसा वाहे गुरु जी के पते जपो सतनाम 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 जी जपो सतनाम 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 जी जपो सतनाम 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 जी वाहेगुरु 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 जी जपो सतनाम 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 जी वाहेगुरु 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 जी जपो सतनाम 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 जी गुरु वाहे गुरु वाहे गुरु जपो सतनाम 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 जी वाहे गुरु वाहे गुरु वाहे गुरु जपो सतनाम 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 जी गुरु वाहे गुरु वाहे गुरु जी जपो सतनाम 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 जी गुरु वाहे गुरु जपो सतनाम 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 जी सतनाम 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 जी वाहे गुरु वाहे गुरु वाहे गुरु वाहे गुरु जी का खालसा वाहे गुरु जी की फतेह गुरु प्यारे साहिब सिंह जी आप जी का कह दिलों और धन्यवाद दूरों नेड़ों संगत आईयां जिहड़ियां आके अपने कीमती समय विचों समा कढ के अज गुरु धामां दे दर्शन कीते हन पातशाह पहली अते दसवीं पाल मोचन साहिब जिथे गुरु नानक देव जी महाराज अते दसवें पातशाह साहिब श्री गुरु गोबिंद सिंह जी महाराज दोवां पातशाहियां दी चरण छो प्राप्त धरती दे आप समूह सारा संगतां दर्शन कीते निहाल होए साडे वीर जी जसविंदर सिंह जी कानपुरी देहरादून वाले इन्हों का भी तह दिलों धन्यवाद धन्यवाद समूह स्टाफ का जिन्होंने प्रबंधक
ਇੱਥੇ ਦੇ ਅਤੇ ਵਿਸ਼ੇਸ਼ ਤੌਰ 'ਤੇ ਧੰਨਵਾਦ ਸਾਡੇ ਮਾਣਯੋਗ ਐਫਰ ਸਾਹਿਬ ਹਲਕੇ ਦੇ ਸਰਦਾਰ ਹਰਪ੍ਰੀਤ ਸਿੰਘ ਜੀ ਜੰਗੀ ਬਲੋਲੀ ਵਾਲਿਆਂ ਦਾ। ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਜੀ, ਗੁਰੂ ਘਰ ਅਟੁੱਟ ਵਰਤ ਰਿਹਾ ਹੈ, ਸਰਬੱਤ ਸੰਗਤ ਨੇ ਲੰਗਰ ਪਾਣੀ ਛੱਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ, ਅਤੇ ਇਸੇ ਤਰ੍ਹਾਂ ਵੱਧ ਚੜ੍ਹ ਕੇ ਆਪਣੇ ਨਾਲ ਹੋਰ ਸੰਗੀ ਸਾਥੀਆਂ ਨੂੰ ਇਲਾਕਾ ਨਿਵਾਸੀਆਂ ਨੂੰ ਪ੍ਰੇਰਿਤ ਕਰਕੇ ਇਸੇ ਤਰ੍ਹਾਂ ਦਸਵੇਂ ਪਾਤਸ਼ਾਹ ਅਤੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਚਰਨ ਛੋਹ ਭਗਤੀ ਪ੍ਰਾਪਤ ਪਾਰਮੋਚਨ ਸਾਹਿਬ ਅਤੇ ਨੇੜੇ ਲੋਹਗੜ੍ਹ ਸਾਹਿਬ ਜਿਹੜੀ ਸਿੱਖ ਰਾਜਧਾਨੀ, ਸਿੱਖਾਂ ਦੀ ਪਹਿਲੀ ਰਾਜਧਾਨੀ ਬਾਬਾ ਬੰਦਾ ਸਿੰਘ ਬਹਾਦਰ ਦੇ ਕਿਲ੍ਹਾ ਲੋਹਗੜ੍ਹ ਸਾਹਿਬ ਦੇ ਨਾਮ ਤੋਂ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਘੁੰਮਾ ਕੇ ਪਹੁੰਚਣਾ ਹੈ ਜੀ। ਇੱਕ ਜ਼ਰੂਰੀ ਬੇਨਤੀ ਹੋਰ ਆਪ ਸੰਗਤਾਂ ਦੇ ਸਮੂਹ ਹੈ ਜੀ, ਐਤਵਾਰ ਦਾ ਦਿਹਾੜਾ, ਇਹ ਐਤਵਾਰ ਨੂੰ ਅਸੀਂ ਮਾਣਯੋਗ ਪ੍ਰਧਾਨ ਸਾਹਿਬ ਦੇ ਸਹਿਯੋਗ ਨਾਲ ਅਤੇ ਸਮੁੱਚਾ ਇਲਾਕਾ ਸੰਗਤਾਂ ਦੇ ਸਹਿਯੋਗ ਨਾਲ ਵੱਡੇ ਪੱਧਰ 'ਤੇ ਮਨਾਉਣਾ ਚਾਹ ਰਹੇ ਹਾਂ। ਜਿਸ ਤਰ੍ਹਾਂ ਸਾਡਾ ਮੱਸਿਆ ਦਾ ਦਿਹਾੜਾ ਇਸ ਤਰ੍ਹਾਂ ਮੰਨਦਾ ਹੈ ਕਿ ਉਹ ਦਿਹਾੜਾ ਤਾਂ ਹੀ ਮੰਨ ਪਾਏਗਾ ਜਿਸ ਤਰ੍ਹਾਂ ਆਪ ਲੋਕ ਸਹਿਯੋਗ ਕਰਨਗੇ ਜੀ। ਐਤਵਾਰ ਵਾਲੇ ਦਿਨ ਵੀ ਛੁੱਟੀ ਦਾ ਦਿਨ ਹੁੰਦਾ, ਤਕਰੀਬਨ ਸਾਰੀਆਂ ਸੰਗਤਾਂ ਆ ਸਕਦੀਆਂ ਹਨ। ਸੁਖਮਨੀ ਸਾਹਿਬ ਦਾ ਪਾਠ ਸਵੇਰੇ 10 ਵਜੇ ਤੋਂ 12 ਵਜੇ ਤੱਕ, ਉਪਰੰਤ ਕੀਰਤਨ ਦਾ ਦੀਵਾਨ ਸਜੇਗਾ। ਇਸੇ ਤਰ੍ਹਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਆਪ ਸਾਰੀਆਂ ਸੰਗਤਾਂ ਨੇ ਕਰਨੇ ਹਨ, ਇਹ ਬੇਨਤੀ ਪ੍ਰਵਾਨ ਕਰਨੀ ਜੀ। ਅਤੇ ਵਿਸ਼ੇਸ਼ ਤੌਰ 'ਤੇ ਫਿਰ ਦੁਬਾਰਾ ਧੰਨਵਾਦ ਸਾਰੀਆਂ ਸੰਗਤਾਂ ਦਾ 2 ਮਿੰਟ ਵਾਸਤੇ ਮਾਣਯੋਗ ਪ੍ਰਧਾਨ ਸਾਹਿਬ ਜੀ ਸਾਡੇ ਹਰਪ੍ਰੀਤ ਸਿੰਘ ਜੀ ਜੰਗੀ ਆਪ ਜੀ ਧੰਨਵਾਦ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੋਦ ਜੁੜ ਬੈਠੇ ਗੁਰੂ ਪਿਆਰੀ ਸਾਧ ਸੰਗਤ ਜੀਓ, ਕਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਬਹੁਤ ਜ਼ਿਆਦਾ ਹੋ ਚੁੱਕਾ ਹੈ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਸਿਰਫ ਆਪਾਂ ਇੱਕ ਬੇਨਤੀ ਕਰਨੀ ਹੈ ਕਿ ਜਿਵੇਂ ਸਾਡੇ ਸਿੱਖ ਸਾਹਿਬ ਨੇ ਦੱਸਿਆ ਕਿ ਐਤਵਾਰ ਦਾ ਦਿਨ ਵੀ ਅਸੀਂ ਇਸੇ ਤਰ੍ਹਾਂ ਹੀ ਇਸ ਧਰਤੀ 'ਤੇ ਮਨਾਉਣਾ ਚਾਹੁੰਦੇ ਹਾਂ। ਹਰ ਐਤਵਾਰ ਨੂੰ ਬੀਬੀਆਂ ਸੁਖਮਨੀ ਸਾਹਿਬ ਦਾ ਪਾਠ ਕਰਦੀਆਂ ਨੇ। ਮੇਰੀ ਬੇਨਤੀ ਹੈ ਹੱਥ ਜੋੜ ਕੇ ਮੇਰੀ ਮਾਤਾਵਾਂ ਭੈਣਾਂ ਨੂੰ ਜਿਹੜੀਆਂ ਸੁਖਮਨੀ ਸਾਹਿਬ ਦੇ ਪਾਠ ਕਰਨੇ ਚਾਹੁੰਦੀਆਂ ਹੋ, ਸਾਡਾ ਵਿਕਰ ਉੱਥੋਂ ਹੀ ਲੈ ਕੇ ਆਪ ਜੀ ਨੂੰ ਆਏਗਾ। ਆਪ ਦੇ ਪਿੰਡ ਦੇ ਵਿੱਚ 2-4 ਜਿੰਨੀਆਂ ਵੀ ਸਿੰਗਰੀਆਂ ਹਨ, ਸਾਡੀਆਂ ਭੈਣਾਂ ਹਨ, ਮਾਤਾਵਾਂ ਹਨ, ਜਿਹੜੇ ਸੁਖਮਨੀ ਸਾਹਿਬ ਦਾ ਪਾਠ ਕਰਦੀਆਂ ਨੇ, ਉਹ ਇੱਥੇ ਐਤਵਾਰ ਨੂੰ 10 ਵਜੇ ਪਹੁੰਚ ਜਾਣ, ਕਿਉਂਕਿ ਸਾਡੇ ਨੇੜੇ ਤੇੜੇ ਦੀਆਂ ਇੱਥੋਂ 10-15-20 ਬੀਬੀਆਂ ਆਉਂਦੀਆਂ ਨੇ, ਉਹ ਸੁਖਮਨੀ ਸਾਹਿਬ ਦਾ ਪਾਠ ਕਰਦੀਆਂ ਨੇ। ਸੋ ਆਪ ਜੀ ਆਉਣ ਜਾਣ ਦੀ ਕੋਈ ਦਿੱਕਤ ਨਹੀਂ, ਤੁਸੀਂ ਫੋਨ ਕਰੋ, ਗੱਡੀ ਤੁਹਾਡੇ ਕੋਲੋਂ ਤੁਹਾਡੇ ਘਰ ਦੇ ਅੱਗੇ ਹੀ ਹਾਜ਼ਰ ਹੋਏਗੀ, ਤੁਹਾਨੂੰ ਲੈ ਕੇ ਵੀ ਆਏਗੀ, ਲੈ ਕੇ ਵੀ ਜਾਏਗੀ। ਸੋ ਆਪ ਜੀ ਵੱਧ ਤੋਂ ਵੱਧ ਐਤਵਾਰ ਦੇ, ਹਰ ਐਤਵਾਰ ਹੈ, ਹਰ ਐਤਵਾਰ ਇੱਥੇ ਵੱਧ ਤੋਂ ਵੱਧ ਜਿਹੜੇ ਹੈ ਉਹ ਗੁਰੂ ਮਹਾਰਾਜ ਦੇ ਜਸ ਗਾਏ ਜਾਣਗੇ। ਅਸੀਂ ਬਹੁਤ ਧੰਨਵਾਦੀ ਹਾਂ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਕਾਨਪੁਰੀ, ਕਿਉਂਕਿ ਇਹ ਪਹਿਲੇ ਕਾਨਪੁਰ ਸੇਵਾ ਕਰਦੇ ਹੁੰਦੇ ਸਨ, ਅੱਜ ਕੱਲ੍ਹ ਇਹ ਦੇਹਰਾਦੂਨ ਸੇਵਾ ਕਰ ਰਹੇ ਨੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਕਿਉਂ ਜਿਹੜੇ ਜਿਸ ਬੰਦੇ ਦਾ ਜੀਵਨ ਆ ਨਾ ਉਹ ਇੰਨੀ ਵੱਡੀ ਗੱਲਾਂ ਸਟੇਜ ਉੱਤੇ ਕਰ ਸਕਦਾ ਹੈ ਗੁਰੂ ਦੀਆਂ, ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਇਹਨਾਂ ਬਾਰੇ ਮੈਨੂੰ ਪਤਾ ਲੱਗਿਆ, ਕਿਸੇ ਰਿਸ਼ਤੇਦਾਰ ਨੇ ਦੱਸਿਆ ਕਿ ਇਹਨਾਂ ਆਪਣੇ ਮਾਂ ਬਾਪ ਨੂੰ ਕਿਹਾ ਕਿ ਮੈਂ ਗਰੀਬ ਘਰ ਵਿਆਹ ਕਰਨਾ ਹੈ, ਗਰੀਬ ਘਰ ਵਿਆਹ ਕਰਨਾ ਹੈ ਅਤੇ ਕੋਈ ਦਹੇਜ ਨਹੀਂ ਲੈਣਾ। ਇਹਨਾਂ ਨੇ ਉਸੇ ਤਰ੍ਹਾਂ ਹੀ ਕੀਤਾ, ਗਰੀਬ ਘਰ ਦੇ ਵਿੱਚ ਵਿਆਹ ਕੀਤਾ। ਔਰ ਜਿਹੜਾ ਹਰ ਮਾਂ ਬਾਪ ਆਪਣੀ ਬੱਚੇ ਨੂੰ ਕੁਛ ਨਾ ਕੁਛ ਦੇਣਾ ਚਾਹੁੰਦਾ, ਭਾਵੇਂ ਜਿੰਨਾ ਮਰਜ਼ੀ ਵੀ ਗਰੀਬ ਹੋਵੇ, ਲੇਕਿਨ ਇਹਨਾਂ ਨੇ ਕਿਹਾ ਇਹ ਜਿਹੜਾ ਤੁਸੀਂ ਦਹੇਜ ਦੇਣਾ ਹੈ ਇਹ ਤੁਹਾਡਾ ਆਪਣੀ ਛੋਟੀ ਬੱਚੀ ਨੂੰ ਦੇ ਦਿਓ, ਜੇ ਤੁਸੀਂ ਮੈਨੂੰ ਦਹੇਜ ਦੇਣਾ ਹੈ ਤਾਂ ਮੇਰਾ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ। ਸੋ ਇਹਨਾਂ ਦਾ ਜੀਵਨ ਹੈ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਹੋਣਾ ਦਾ। ਅਸੀਂ ਬਹੁਤ ਧੰਨਵਾਦੀ ਹਾਂ ਇਹਨਾਂ ਦੇ ਜਿਹਨਾਂ ਨੇ ਇੱਥੇ ਆ ਕੇ ਸਮੂਹ ਸਾਧ ਸੰਗਤ ਨੂੰ ਗੁਰੂ ਦੀ ਬਾਣੀ ਨਾਲ ਜੋੜਿਆ ਹੈ। ਅਸੀਂ ਜਦੋਂ ਕਦੋਂ ਵੀ ਇਹਨਾਂ ਨੂੰ ਯਾਦ ਕਰਾਂਗੇ ਇਸ ਇੱਥੇ ਪਹੁੰਚਣਗੇ। ਆਪ ਜੀ ਨੂੰ ਗੁਰੂ ਕੀ ਬਾਣੀ ਕਥਾ ਰਾਹੀਂ ਸਾਧ ਸੰਗਤ ਨੂੰ ਗੁਰੂ ਦੇ ਮਹਾਰਾਜ ਦੇ ਨਾਲ ਜੋੜਨਗੇ। ਆਪ ਜੀ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਕੋਟਾਨ ਕੋਟ ਧੰਨਵਾਦ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਸਾਨੂੰ ਪ੍ਰੇਰ ਕੇ ਇੱਥੇ ਭੇਜਿਆ ਹੈ।
और सारिया संगतां जिहड़ियां ने इत्थे आउंदियां हन। गुरु प्यारी साहब संगत जी आप जी ने बाद छबील का लंगर लग्या, छबील छकनी है, गुरु का लंगर छक के आप जी ने इत्थों जाण दी कृपालता करनी है। हुण साडे जिहड़े दो यूट्यूब चैनल वाले ने सरदार हरभजन सिंह, सरदार जसविंदर सिंह जी, उन्होंने बेनती करा कि वह इतने आके सरपाओ लैन। बुलाओ फतेह, वाहेगुरु जी का खालसा, वाहेगुरु जी की फतेह। चाबी दे दो, चाबी